Me and her. Oh shit, she missed. जो बेसिक चल रहे हैं एवरी डे बट आज थोड़ा डिफरेंट है. पहला मैं क्लास जाना है नो डाउट बिकॉज हूं भी मैं लेट हूँ. मे बी मैं कभी अपने बैड फेसेस नहीं शो करती बट रात मेरी तबीयत बहुत एक्सट्रीम लेवल वाली खराब हो गई. मैनू एमरजेंसी च लेके जाना पिया जिदा मैनू हुंदा है वो हेडेक वाला माइग्रेन अटैक. सो वो चीज़ स्टार्ट होगी देन इस कारण मैं अज जसमीन वॉज लाइक कि तू आराम नाल ही जाई अगर पॉसिबल होएगा तो जाई तो नहीं जाई बट हुण मैं बिल्कुल परफेक्ट हाँ. तुहानू मेरे कीते मेकअप नाल पता लग सकदा लाइक आई एम सो लाइक सो इन गुड मूड राइट नाउ. ते हुण मैं जा रही क्लास च एंड उतों बाद साडी अज मूवी टिकट्स बुक आ एंड एंड होर भी कुछ छोटे छोटे प्लान्स आ बट फिलहाल तो जाइए क्लास च. तेरे नाल मेल मेले जे हम टियार दा दिखा दी चन्ना मैनू हवे मेला तू छपार दा मत्था दरबार साहब टेकना जरूर और आप बताओ आपको कुछ और चेंजेस. मौसम बड़ा अच्छा हो गया है ना. फ्री होके चलते हैं. हाँ कितने बजे फ्री होंगे. मैं तो फर्स्ट डे इसलिए बेबी मैम ये तो कौन करेगा. मैंने कहा कोई नहीं बोला मैं करूंगी मैम पहले मैं करूंगी. तो सब लंच कर चुके थे मीट एंड लास्ट में कि मैंने सबसे पहले केस हैंडल कर लिया. मैंने कहा आज मैं करूँगी सबसे पहले क्योंकि मैंने कई बार ना डरती रहती हूँ कि नहीं सब कर ले देन मेरी टर्न है. बट नाउ मेरे में तो कॉन्फिडेंस आ गया टच वुड इतना एक सेकेंड या एंड टच वुड इतना अच्छा हो रहा है ना. आई एम सो सो हैप्पी. सेकेंडली खाना बड़ा टेस्टी है आज. मेरा फेवरेट है राजमा चावल. और कल सैटरडे है कल कहीं का बैच फिनिश हो रहा है तो हम लोगों ने प्लान किया कि आज कॉफ़ी पीने चलेंगे. और शाम को एल्थ मैंने बताया था कि स्मित और मैंने मूवी प्लान की है. सो आज यहाँ से जल्दी फ्री होंगे. ऑलमोस्ट मेरा तो हो चुका है यस. मेरी सेटिंग हो चुकी है. मैपिंग देखनी है आपको नहीं समझ आएगा मैं क्या बात कर रही हूँ. और उसके बाद हम लोग चलेंगे कुछ डिसाइड हुआ. दिस इज फॉर समबडी हु हैज अ हिस्ट्री. ठीक है. सो यहाँ एक और केस स्टार्ट होने लगा कि बारिश तो बंद होगी कॉफ़ी तो हमारी कैंसिल होगी. तो कॉफ़ी कैंसिल होगी गाइस. सो बेसिकली आज स्ट्रेच मार्क्स हो रहे हैं. तो बहुत ज़्यादा बारिश हो रही है और गड्डी बहुत दूर लाई है. मेरे नाथ खाता मी एंड हर. ओ शिट शिट मैं हेलो हेलो गाइस देखो कौन है मिला. सो अभी हम लोग मूवी देखने जा रहे हैं पर पहले कुछ खाना है. बारिश बहुत ज़्यादा हो रही थी इसलिए हले जस्ट दरवाजे ओपन हुए हैं. मैंने पता नहीं है स्टार्टिंग जाके होंगे कि कदी टाइम तो नहीं पहुंचे कदी नहीं. टेस्ट का मजा नहीं. या पुलिस वाली दोनों डंडे का सूट दिखाते हैं. खबर नहीं अच्छा आता है. डराने के लिए बेटी का वास्ता तो दे दिया अमित देश को. हाँ लिटरली मैं तो ओश देख रही हूँ पहुंचते अद्धी मूवी च सारियाँ लाइटा लुइटा बंद. मैं क्या अच्छे मैं पहली बार नाइट च वेख रही हूँ जगह नॉट इवन अ सिंगल टाइम इन माई लाइफ मैं तो कभी टाइम पर पहुंची हूँ. आई सी जसमी इज ऑलरेडी सीट पे एंड बहुत अमेजिंग मूवी है गाइस बहुत ही ज्यादा अमेजिंग. मेरा हार्ट ब्रेक हुआ है हमने जो सिचुएशन हुई. मेरे सामने खड़ा रह दे मैं बहुत अमेजिंग है. मैं रो रो के बुरा हो गया मेरा. अमेजिंग मूवी गाइस आई एम सो लाइक सो इन लव विद दिस मूवी. अपना थैंक यू लो मैं बहुत रो लिया बस और नहीं रोना. अमेजिंग. मेरी फ्रेंड ने वीडियो बनाई पर वीडियो कंप्लीट नहीं बनी. सो मे बी और डेस्टिनी चांदी है कि एक सब्सक्राइबर ना अच्छे व्लॉग च भी कंप्लीट. उन्हें एक वीडियो बनाई उन्हें पहली वाली क्लिप ले ली दूसरी वाली क्लिप आई नहीं होती. अच्छा.
और मेरे को घर जाके दसा ही कुछ अजीब हो गया तो ये खाना भी नहीं खाता इतने सो पहला फिलहाल चलिए क्योंकि ऑलरेडी बहुत लेट है। खाना ऑर्डर किया है हमने जोमेटो कर लिया था वो मैं बताऊंगी खाना खा के क्यों। सो नेक्स्ट डे एक्चुअली मैंने सुबह से रिकॉर्ड नहीं किया बिकॉज क्लिनिक में थी और बहुत ज़्यादा मतलब ना सैटरडे है तो बहुत कुछ कवर करना था तो इसलिए टाइम नहीं मिला। सो हुआ कल क्या था कि हम मूवी देख के जैसे निकले तो डैड गए हुए थे मतलब डैड कहीं से आ रहे थे देन मी मॉम एंड जसमीत हम डैड को कंटिन्यूसली 15 कॉल्स मैंने 15 जसमीत है 15 मॉम ने की होगी फ़ोन नहीं पिक करे तो मतलब होता ना वो दिल बैठ गया था हमारा कि क्या हुआ है कहाँ है बिकॉज कहीं पे और बाद में क्या निकला जो मुझे डाउट था पापा ऐसा कर लेते फ़ोन कार में रख के खुद कहीं खाना खाने के लिए रुक गए तो इन बिटवीन बस हम सबने कॉल कर दिया तो उस टाइम खाना खाने का मूड नहीं बना बड़ा मेसअप हो गया था तो फिर हम घर जाके इसलिए हमने ऑर्डर किया और अभी एक स्कैल का केस चल रहा है अंदर और एक चल रहा है लिप्स का हम कर चुके हैं एक्चुअली वो हाँ इलिप्स कंप्लीट है हाइड्राफेशियल चल रहा है एंड आईलैशेस का भी होना है तो मैं आपको दिखा दूँगी प्लस अगर आपको कोई भी डाउट है स्पोर्ट्स रिलेटेड वैसे तो अपनी लास्ट दो वीडियोस में सब कुछ एक्सप्लेन कर चुकी हूँ बट अगर कोई डाउट होगा कमेंट ज़रूर करना ख़त्म कर लो। सो हूँ जाके मैं फ्री हुई हूँ क्लिनिक तो बहुत ज़्यादा केस थी आज बहुत ज़्यादा टाइम लग गया कि सैटरडे ऑलरेडी हाफ डे होंगे तो हूँ मैं ना इतने सृष्टि को मिलन जा रही हूँ जो पुछते ना सृष्टि तक इतने बीबी के डीएवी है ना इधर ऑपोजिट वाली गली च सीधा सृष्टि को मिल के बस फिर अं जा रहे हैं गुरदासपुर वापस अज सा डिनर प्लान आ स्टार्टिंग वेख ली आना तीन तो बस जाके ले रेडी शेडी भी हुई है तो वेखते हैं कि हम बाकी का प्लान होंगे सृष्टि में कुछ एक चीज़ पिक करनी है और मैडम यहाँ नहीं है बट मैं सामान पिक करूँगी और फिर सो गाइस हम लोग निकल गए हैं फाइनली गुरदासपुर के लिए आफ्टर अ वीक उटफिट सवेर की हुई है फर्स्ट ऑफ ऑल मैं अपनी आउटफिट दिखा देंगे सवेर की मैंने दिखाई होगी क्योंकि असं घर आए थे जस्ट समान रखन एंड मैं अपने मेकअप का थोड़ा जहा टचअप किया बिकॉज सवेर की क्लास लगा लगा के हालत खराब हो गई थी तो जस्ट टचअप एंड वी आर गोइंग काफ़ी देर वेट कर रहे हैं लेट्स गो रब का वेट कर रहे हैं इतने इतों पिक करेंगे और इतों ही इकट्ठे जावे क्योंकि उन्होंने इतों का एरिया का नहीं पता ना तो फिर इतों काफ़ी दूर पै जाता सो हो तो ये क्या हो रहा है नहीं इन्ना हस रहे सारे सीरियस हो गए क्या हो रहा मैं ऑन किया कि सारे हस रहे सारे हैं चुप खाली प्लेट हम जैसे ऐसे सुबह थके आ रहे क्लास से आ गए सो गाइस अहीं सारा बंद बंद करा के चले हाँ बेचारे सानू हाथ जोड़ के मौत मैनूं फिल्टर सब तो ज्यादा पसंद है एक मिनट ऐदा नहीं चंगा आ रहा रुको ऐदा दिखानी है देखो अच्छा लग रहा है ना क्यूट सिंपल सोबर चलिए डबल चिन
ਬਹੁਤ ਸਲਿਮ ਲੱਗ ਮੇਰੀ ਗੱਲ ਸੁਣ ਸਾਨੂੰ ਕੁਆਲਿਟੀ ਪੋਸ ਨਹੀਂ ਮਿਲਣੀ ਨਾ ਲੱਛੇ ਵਾਲੀ ਫਿਰ ਮਿਲ ਜਾਣੀ ਕਿਤੇ ਕਿਤੇ ਸਾਨੂੰ ਵੀ ਬਹੁਤ ਛੇਤੀ ਹੁੰਦੇ ਆ ਨਹੀਂ ਨਹੀਂ ਕਿੰਨੇ ਵਜੇ ਗੱਲਾਂ ਕਰਦੇ ਕਰਦੇ ਸਿਰਫ 12 ਵੱਜ ਗਿਆ ਦੀਦੀ ਆਏ ਵੀ 9 ਫਲੈਸ਼ ਐਸਾ ਫਲੈਸ਼ ਇੱਕ ਗੱਡੀ ਮੋੜ ਕੇ ਲਿਓ ਤੁਸੀਂ ਗੱਡੀ ਮੋੜ ਕੇ ਲਿਓ ਜਾਓ ਅਸੀਂ ਗੱਲਾਂ ਕਰੀਓ ਨਹੀਂ ਜੀ ਗੱਲਾਂ ਬਾਤ ਕਰਦੇ ਕਰਦੇ 12 ਵੱਜ ਗਏ ਬਹੁਤ ਬਹੁਤ ਚੰਗਾ ਲੱਗਿਆ ਹੋਪਫੁਲੀ ਕੱਲ ਵੀ ਪਰਸੋਂ ਵੀ ਤਿੰਨੋਂ ਦਿਨ ਹੀ ਮਿਲੀਏ ਹੋਪਫੁਲੀ ਫਿੰਗਰ ਕ੍ਰੋਸ ਕੀ ਮੈਂ ਚਾਹੁੰਦੀ ਬਹੁਤ ਦਿਨਾਂ ਬਾਅਦ ਘਰ ਆਇਆ ਕੱਲ ਵਲੌਗ ਐਂਡ ਕਰਨ ਦਾ ਟਾਈਮ ਨਹੀਂ ਮਿਲਿਆ ਪਲੱਸ ਮੈਂ ਸੋਚਿਆ ਕਿ ਨਾਲ ਵਲੌਗ ਐਂਡ ਕਰਾਂਗੀ ਨਾਲ ਮੈਂ ਸਭ ਕੁਝ ਦਿਖਾ ਦਾਂਗੀ ਜੋ ਮੈਂ ਅੰਮ੍ਰਿਤਸਰੋਂ ਲਿਆਈ ਕਾਫੀ ਕਮੈਂਟਸ ਆ ਰਹੇ ਮੈਮ ਕੀਲੇ ਤਾਂ ਕੀ ਮੈਂ ਦਿਖਾਉਣਾ ਹੀ ਭੁੱਲ ਗਈ ਸਭ ਕੁਝ ਇੰਨਾ ਰਸ਼ ਹੋ ਰਿਹਾ ਸੀ ਕੱਲ ਅਸੀਂ ਜੀਵਨ ਪ੍ਰਭ ਨੂੰ ਮਿਲਣ ਗਏ ਹਾਂ ਔਰ ਅੱਜ ਵੀ ਉਹ ਆਏ ਸੀ ਸਾਡੇ ਕੋਲ ਬਟ ਉਹ ਕੁਝ ਖਾਸ ਵਲੌਗ ਨਹੀਂ ਕਰ ਪਾਏ ਜਿੰਨਾ ਕੀਤਾ ਉਹ ਵੇਖ ਲਓ ਅਸਪਲਾ ਆਈਡੀਆ ਵਧੀਆ ਉਹਦਾ ਵੀ ਆ ਵਧੀਆ ਵਾ ਨਾਈਸ ਆਈਡੀਆ ਕਰੋ ਨਹੀਂ ਸਾਡੀ ਡਸ ਨਹੀਂ ਹੈਗੀ ਗੱਲ ਕਰਦੇ ਮੈਂ ਕੀ ਕੁਛ ਲੈ ਕੇ ਆਈ ਸੀ ਕਿਉਂਕਿ ਆਈ ਡੋਂਟ ਵਾਂਟ ਬਾਅਦ ਚੋਂ ਮੈਂ ਕਿਸੇ ਨੂੰ ਦੱਸ ਨਾ ਪਾਵਾਂ ਕਈ ਵਾਰ ਕਮੈਂਟ ਸਕਿਪ ਹੋ ਜਾਂਦੇ ਆ ਸੈਕਿੰਡਲੀ ਅਗਰ ਕੋਰਸ ਤੋਂ ਰਿਲੇਟਡ ਗਾਈਸ ਮੈਂ ਕੀ ਕਰ ਰਹੀ ਹਾਂ ਕੀ ਨਹੀਂ ਕਰ ਰਹੀ ਤੁਹਾਨੂੰ ਨਹੀਂ ਸਮਝ ਆ ਰਿਹਾ ਕਮੈਂਟ ਜ਼ਰੂਰ ਕਰ ਲਿਓ ਹੁਣ ਮੈਂ ਜਦੋਂ ਵਾਪਸ ਜਾਵਾਂਗੀ ਮੈਂ ਵੈਡਨਸਡੇ ਨੂੰ ਆਈ ਗੈਸ ਫਿਰ ਚੱਲ ਜਾਣਾ ਮੈਂ ਦੋ ਦਿਨ ਦਾ ਆਫ ਲਿੱਤਾ ਹੈ ਪਲੱਸ ਸੰਡੇ ਅੱਜ ਦਾ ਅਤੇ ਆਲਰੇਡੀ ਛੁੱਟੀ ਹੁੰਦੀ ਹੈ ਔਰ ਮੈਨੂੰ ਸੱਚੀ ਨਹੀਂ ਪਤਾ ਮੈਂ ਦੋ ਤਿੰਨ ਦਿਨ ਦੇ ਵਲੌਗ ਇਕੱਠੇ ਜੋੜੇ ਆ ਬਿਕੋਜ਼ ਸਵੇਰੇ ਮੈਂ ਜਾਂਦੀ ਹਾਂ ਕਲੀਨਿਕ ਐਂਡ ਸ਼ਾਮੀ ਮੈਂ ਜਾਂਦੀ ਹਾਂ ਫੋਰ ਨੇਲਸ ਰਾਤੀ ਆ ਕੇ ਮੈਂ ਐਡਿਟ ਵੀ ਕਰਦੀ ਹਾਂ ਸਮ ਟਾਈਮ ਐਂਡ ਇਟਸ ਟੋਟਲੀ ਮਿਸਡ ਅਪ ਸੋ ਮੈਨੂੰ ਸੀ ਕਿ ਮੈਂ ਦੋ ਤਿੰਨ ਦਿਨ ਚੰਗੀ ਤਰ੍ਹਾਂ ਸੋਵਾਂ ਇੱਕ ਬ੍ਰੇਕ ਲਵਾਂ ਚਿਲ ਜਿਹਾ ਸਭ ਕੁਝ ਕਰਾਂ ਐਂਡ ਦੈਨ ਸੋ ਯਾ ਮੈਂ ਵੀਡੀਓ ਐਂਡ ਵੀ ਕਰਨੀ ਸੀ ਔਰ ਨਾਲ ਆਪਾਂ ਵੇਖਦੇ ਹਾਂ ਕੀ ਕੁਛ ਲਿਆਈ ਆ ਸੋ ਟਰਨ ਬਾਏ ਜਰਨੀ ਕਰਦੀ ਜਦੋਂ ਜਦੋਂ ਮੈਂ ਲਿੱਤਾ ਸੀ ਸਭ ਤੋਂ ਪਹਿਲਾਂ ਮੈਂ ਬਾਥ ਐਂਡ ਬੋਡੀ ਵਰਕ 'ਤੇ ਗਈ ਸੀ ਜਦੋਂ ਮੈਂ ਲਾਈਕ ਮੈਂ ਫਸਟ ਡੇ ਗਈ ਸੀ ਹੋਇਆ ਆਇਆ ਸੀ ਕਿ ਮੈਂ ਕਰੋ ਆਪਣਾ ਬੋਡੀ ਵਾਸ਼ ਵਗੈਰਾ ਕੁਛ ਲੈ ਕੇ ਨਹੀਂ ਕਿ ਮੇਰੇ ਦਿਮਾਗ 'ਚ ਇੱਕਦਮ ਸਕਿਪ ਹੋ ਗਿਆ ਸੋ ਉੱਥੇ ਜਾ ਕੇ ਮੈਂ ਰੇਂਜ ਲਿੱਤੀ ਹੈ ਮੈਂ ਬਹੁਤ ਟਾਈਮ 'ਤੇ ਇਸ ਨੂੰ ਲੈਣਾ ਚਾਹੁੰਦੀ ਸੀ ਅਤੇ ਇਹ ਹੈ ਜੈਪਨੀਜ਼ ਚੈਰੀ ਬਲੋਸਮ ਸੋ ਇਹ ਕੁਛ ਇੱਦਾਂ ਤਾਂ ਹੈ ਐਂਡ ਓ ਮਾਈ ਗੋਡ ਅਗਰ ਤੁਸੀਂ ਸੋ ਇਨ ਟੂ ਰੋਜ਼ ਨਹੀਂ ਹੋ ਲਾਈਕ ਯੂ ਆਰ ਨੋਟ ਅ ਰੋਜ਼ ਵਾਲਾ ਉਹ ਪਰਸਨ ਦੈਨ ਦਿਸ ਇਜ਼ ਪਰਫੈਕਟ ਕੋਂਬੀਨੇਸ਼ਨ ਫੋਰ ਯੂ ਇਹਦੀ ਫ੍ਰੈਗਰੈਂਸ ਇਟਸ ਲਵ ਇਟਸ ਰੀਅਲੀ ਲਵ ਗਾਈਜ਼ ਮੈਨੂੰ ਬਾਥ ਐਂਡ ਬੋਡੀ ਵਰਕਸ ਦੇ ਐਂਡ ਦੈਨ ਪਲੱਮ ਦੇ ਬੋਡੀ ਵਾਸ਼ਿਸ ਬਹੁਤ ਅਮੇਜ਼ਿੰਗ ਲੱਗਦੇ ਅਗਰ ਤੁਸੀਂ ਥੋੜ੍ਹਾ ਐਕਸਪੈਂਸਿਵ ਐਂਡ ਫ੍ਰੈਗਰੈਂਸ 'ਚ ਜਾਂਦੇ ਹੋ ਦੈਨ ਦਿਸ ਇਜ਼ ਇਫ ਯੂ ਵਾਂਟ ਮੋਇਸਚਰਾਈਜ਼ ਐਂਡ ਕੁਆਲਿਟੀ ਦੈਨ ਪਲੱਮ ਬੋਡੀ ਲਵਨ ਔਰ ਮੇਰਾ ਹਮੇਸ਼ਾ ਫੋਕਸ ਰਹਿੰਦਾ ਅਗਰ ਮੈਂ ਜਿੱਦਾਂ ਇੱਕ ਰੇਂਜ ਦਾ ਲਿੱਤਾ ਹੈ ਦੈਨ ਸੇਮ ਰੇਂਜ ਦਾ ਮੈਂ ਬੋਡੀ ਵਾਸ਼ ਲੈ ਲਵਾਂ ਔਰ ਸੋਰੀ ਮੋਇਸਚਰਾਈਜ਼ਰ ਬੋਡੀ ਮੋਇਸਚਰਾਈਜ਼ਰ ਲਵਾਂ ਐਂਡ ਦੈਨ ਸੇਮ ਮੈਨੂੰ ਇੱਕ ਫ੍ਰੈਗਰੈਂਸ ਵੀ ਲੈਣੀ ਹੁੰਦੀ ਹੈ ਸੋ ਮੈਂ ਇਹ ਇਹਦੇ ਹੀ ਸੇਮ ਪਰਫਿਊਮ ਵੀ ਲਿੱਤਾ ਹੈ ਸੋ ਤੁਸੀਂ ਇੱਦਾਂ ਨਾ ਉਹਦਾ ਸੇਮ ਫ੍ਰੈਗਰੈਂਸ ਦਾ ਇਹ ਹੁੰਦਾ ਆਈ ਡੋਂਟ ਨੋ ਕੀ ਹੁੰਦਾ ਬਟ ਮੈਨੂੰ ਆਹ ਫੀਲ ਹੈ ਕਿ ਉਹਦੀ ਨਾ ਫ੍ਰੈਗਰੈਂਸ ਲੰਬੀ ਟਿਕਦੀ ਹੈ ਐਂਡ ਦੈਨ ਮੈਂ ਹੈਂਡ ਕਰੀਮ ਵੀ ਸੇਮ ਇਹਦੀ ਹੀ ਲਿੱਤੀ ਆ ਸੋ ਇੱਕ ਸੈਕਿੰਡ ਫੋਕਸ ਨਹੀਂ ਹੋਇਆ ਆਈ ਗੈਸ ਯਾ ਸੋ ਤੁਸੀਂ ਵੀ ਟਰਾਈ ਕਰ ਸਕਦੇ ਮੈਨੂੰ ਬਹੁਤ ਅੱਛਾ ਲੱਗਿਆ ਕਿਉਂਕਿ ਅਲਫਾ 'ਚੋਂ ਨਿਊ ਆਇਆ ਨਾ ਸੋ ਯੂ ਕੈਨ ਟਰਾਈ ਉਹ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਮੈਂ ਆਪਣਾ ਬੋਡੀ ਕੇਅਰ ਲੈ ਕੇ ਹੀ ਨਹੀਂ ਗਈ ਸੀ ਅਤੇ ਆ ਵੀ ਨਹੀਂ ਲਿੱਤਾ ਪਲੱਸ ਮੈਂ ਆਪਣੇ ਲਈ ਕੋਈ ਸਕ੍ਰੱਬ ਜਾਂ ਕੁਛ ਨਹੀਂ ਲੈ ਗਈ ਸੋ ਇਹ ਮੈਨੂੰ ਫੋਰਐਵਰ 21 ਤੋਂ ਮਿਲਿਆ ਇੰਨਾ ਕਿਊਟ ਹੈ ਸੈਂਡਵਿਚ ਲਾਈਕ ਬ੍ਰੈਡ ਸਲਾਈਸ ਪਲੱਸ ਦਿੱਕਤ ਇਹ ਹੋਈ ਹੈ ਕਿ ਜਸਮੀਤ ਨੇ ਇਹਨੂੰ ਯੂਜ਼ ਕੀਤਾ ਜਸਮੀਤ ਦੀ ਚੇਨ 'ਚ ਫਸਿਆ ਇੱਥੋਂ ਥੋੜ੍ਹਾ ਥੋੜ੍ਹਾ ਨਾ ਉਹ ਸਪੋਂਜ ਆਇਆ ਤੁਹਾਨੂੰ ਪਤਾ ਕਿੱਦਾਂ ਇੱਕਦਮ ਚੜ ਜਾਂਦਾ ਬਟ ਜਿੰਨੀ ਆ ਪ੍ਰਾਈਜ਼ਿੰਗ ਦੇ ਹਿਸਾਬ ਨਾਲ ਮੈਨੂੰ 300 ਰੁਪੀਸ ਦਾ ਮਿਲਿਆ ਸੀ ਫੋਰਐਵਰ 21 ਤੋਂ ਸੋ ਉੱਥੋਂ ਤੁਸੀਂ ਟਰਾਈ ਕਰ ਸਕਦੇ ਹੋ ਕਿਊਟ ਚੀਜ਼ਾਂ ਮਤਲਬ ਬਹੁਤ ਜ਼ਿਆਦਾ ਕਿਊਟ ਐਂਡ ਪ੍ਰੋਪਰ ਬਹੁਤ ਵਧੀਆ ਵਰਕ ਕੀਤਾ ਸੋ ਯਾ ਇੱਕ ਆ ਲਿੱਤਾ ਸੀ ਹੁਣ ਜਿਹਦੇ ਕਮੈਂਟਸ ਆ ਰਹੇ ਸੀ ਉਹ ਸੀ ਨਾਇਕਾ ਤੋਂ ਮੈਮ ਤੁਸੀਂ ਫਾਊਂਡੇਸ਼ਨ ਐਂਡ ਕੰਸੀਲਰ ਵਾਸਤੇ ਤੁਹਾਨੂੰ ਪਤਾ ਮੈਂ ਕਿੰਨਾ ਜ਼ਿਆਦਾ ਸਟਰਗਲ ਕਰ ਰਹੀ ਸੀ ਫਰੋਮ ਸੋ ਲੌਂਗ ਕਿ ਮੈਂ ਫਾਊਂਡੇਸ਼ਨ ਯੂਜ਼ ਹੀ ਨਹੀਂ ਕਰਦੀ ਬਟ ਹੁਣ ਕਲੀਨਿਕ ਜਾਣਾ ਹੁੰਦਾ ਹੈ ਦੈਨ ਪ੍ਰੋਪਰ ਰੈਡੀ ਸ਼ੇਡੀ ਹੋ ਕੇ ਜਾਣਾ ਹੁੰਦਾ ਹੈ ਪਲੱਸ ਕਈ ਵਾਰ ਮੈਨੂੰ ਥੱਕੀ ਹਾਰੀ ਜਾਣਾ ਪਸੰਦ ਨਹੀਂ ਕਿਤੇ ਤਾਂ ਕਰਕੇ ਮੈਨੂੰ ਸੀ ਕਿ ਆਈ ਰੀਅਲੀ ਵਾਂਟ ਟੂ ਸਵਿਚ ਔਰ ਇਹ ਮੈਨੂੰ ਨਾਇਕਾ ਦਾ ਨਾ ਕਿਸੇ ਨੇ ਰਿਕਮੈਂਡ ਕੀਤਾ ਸੀ ਐਕਚੁਅਲੀ ਸੋ ਇਹ ਬਹੁਤ ਜ਼ਿਆਦਾ ਕਰੀਮੀ ਹੈ ਆਮ ਇਨ ਸ਼ੇਡ 01 ਸੋ ਤੁਸੀਂ ਉਸ ਹਿਸਾਬ ਨਾਲ ਦੇਖ ਸਕਦੇ ਹੋ ਬਟ ਇਹਨੂੰ ਡੈਫੀਨੇਟਲੀ ਤੁਸੀਂ ਫਾਊਂਡੇਸ਼ਨ ਲੈਂਦੇ ਤਾਂ ਆਈ ਆਲਵੇਜ਼ ਆਲਵੇਜ਼ ਰਿਕਮੈਂਡ ਕਿ ਤੁਸੀਂ ਟਰਾਈ ਕਰਕੇ ਹੀ ਬਾਏ ਕਰਿਆ ਕਰੋ ਇੱਦਾਂ ਬਾਏ ਨਾ ਕਰਿਆ ਕਿਉਂਕਿ ਮੈਂ ਵੀ ਇੱਦਾਂ ਕਈ ਵਾਰ ਬਾਏ ਕਰਕੇ ਵੇਸਟ ਕੀਤੇ ਪੈਸੇ ਬਾਕੀ ਸਭ ਕੁਛ ਤੁਸੀਂ ਮੇਰੀ ਰਿਕਮੈਂਡੇਸ਼ਨ ਨਾਲ ਬਾਏ ਕਰ ਸਕਦੇ ਹੋ ਐਵਰੀਥਿੰਗ ਲਾਈਕ ਦਿਸ ਦੈਟ ਬਟ ਫਾਊਂਡੇਸ਼ਨ ਐਂਡ ਕੰਸੀਲਰ ਬੇਸ਼ੱਕ ਮੈਂ ਰਿਕਮੈਂਡ ਕਰਾਂ ਬਟ ਸ਼ੇਡ ਆਪਣਾ ਹੀ ਲਿਓ ਜਾ ਕੇ ਟਰਾਈ ਕਰਕੇ ਲਿਓ ਸਮ ਟਾਈਮ ਇੱਦਾਂ ਹੁੰਦਾ ਹੈ ਔਨ ਕੈਮਰਾ ਮੇਰਾ ਸ਼ੇਡ ਕੁਛ ਹੋਰ ਲੱਗ ਰਿਹਾ ਆਫ ਕੈਮਰਾ ਕੁਛ ਹੋਰ ਲੱਗੇਗਾ ਸੋ ਉੱਥੇ ਜਾ ਕੇ ਟਰਾਈ ਕਰਕੇ ਲਿਓ ਮੈਂ 01 'ਚ ਹਾਂ ਮੇ ਬੀ ਤੁਹਾਨੂੰ 02 ਜ਼ਿਆਦਾ ਵਧੀਆ ਆਏ ਬਿਕੋਜ਼ ਤੁਸੀਂ ਹੁਣ ਇਹਦਾ ਕੋਂਬੀਨੇਸ਼ਨ ਦੋਵੇਂ ਫੈਮਲੀਜ਼ ਦੇਖ ਸਕਦੇ ਹੋ ਬਿਲਕੁਲ ਯੈਲੋ ਵਾਲਾ ਟੱਚ ਹੈ ਐਂਡ ਇਹ ਥੋੜ੍ਹਾ ਲਾਈਕ ਵਾਰਮ ਐਂਡ ਕੂਲ ਸਾਈਡ ਹੈ ਸੋ ਔਰ ਕੰਸੀਲਰ ਮੈਂ ਲਿੱਤਾ ਹੈ ਮੇਬਲਿੰਗ ਦਾ ਇਹ ਹੈਗਾ ਆਮ ਇਨ ਸ਼ੇਡ ਹਨੀ
ਸੋ ਇਹ ਬਹੁਤ ਹਾਈਪ 'ਚ ਸੀ ਲਾਈਕ ਕੁਛ ਨਾ ਇੱਦਾਂ ਸੋ ਮੈਨੂੰ ਕਾਫੀ ਜ਼ਿਆਦਾ ਅੱਛਾ ਵਾ ਬਹੁਤ ਜ਼ਿਆਦਾ ਈਜ਼ੀ ਟੂ ਅਪਲਾਈ ਹੈ ਬਲੈਂਡ ਮੈਂ ਮੋਸਟਲੀ ਆਪਣੇ ਫਿੰਗਰ ਨਾਲ ਹੀ ਕਰਦੀ ਹਾਂ ਸੋ ਇੱਕ ਆ ਲਿੱਤਾ ਐਂਡ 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 ਇੱਕ ਹੋਰ ਬੜੀ ਮੇਨ ਚੀਜ਼ ਦਿੱਤੀ ਹੈ ਓਕੇ ਆ ਗਏ ਉਹ ਮੈਂ ਪਾਊਚ ਮੇਰਾ ਆਪਣਾ ਹੈ ਸੋ ਮੈਂ ਜਦੋਂ ਦੱਸਿਆ ਮੈਂ ਆਪਣੇ ਨੇਲ ਦਾ ਸ਼ੁਰੂ ਕੀਤਾ ਹੈ ਅਤੇ ਮੈਨੂੰ ਕਾਫੀ ਜ਼ਿਆਦਾ ਕਿ ਆਪਣਾ ਕੋਈ ਸਮਾਨ ਆਪਣੀ ਕਿੱਟ ਬਣਾਉਣੀ ਸਟਾਰਟ ਕਰਾਂ ਸਭ ਤੋਂ ਪਹਿਲਾਂ ਤਾਂ ਗਾਇਸ ਮੇਰੀ ਕਿਊਟ ਚੀਜ਼ ਇਹ ਸ੍ਰਿਸ਼ਟੀ ਨੇ ਆਪਣੇ ਲਈ ਵੀ ਲਿੱਤਾ ਸੀ ਔਰ ਉਹਨੇ ਮੇਰੇ ਲਈ ਵੀ ਲੈ ਕੇ ਰੱਖਿਆ ਸੀ ਇੰਨਾ ਕਿਊਟ ਹੈ ਯੂਨੀਕੋਰਨ ਵਾਲਾ ਇਹ ਉਦੋਂ ਮੈਂ ਐਮਾਜ਼ੋਨ 'ਤੇ ਚੈੱਕ ਕੀਤਾ ਤੁਹਾਨੂੰ ਐਮਾਜ਼ੋਨ 'ਤੇ ਮਿਲ ਜਾਏਗਾ ਸਮਥਿੰਗ ਅਰਾਊਂਡ 905 ਸੀ ਜਾਂ ਕੁਛ ਇੱਦਾਂ ਸੀ ਸੋ ਤੁਸੀਂ ਚੈੱਕ ਕਰ ਸਕਦੇ ਹੋ ਬਹੁਤ ਹੀ ਜ਼ਿਆਦਾ ਕਿਊਟ ਐਂਡ ਕਲਾਸੀ ਜਿਹਾ ਡਸਟ ਔਫ ਕਰਨ ਨੂੰ ਮਤਲਬ ਅਫਕੋਰਸ ਕਈ ਜੋ ਨੇਲਸ ਦਾ ਨਹੀਂ ਕੰਮ ਕਰ ਰਹੇ ਉਹਨਾਂ ਦਾ ਕਿਸੇ ਕੰਮ ਦਾ ਨਹੀਂ ਬਟ ਕਿਊਟ ਇੰਨਾ ਹੈ ਨਾ ਕਿ ਉੱਦਾਂ ਹੀ ਲੈਣ ਦਾ ਜੀ ਕਰਦਾ ਕਿ ਲੈ ਕੇ ਰੱਖ ਲਈ ਕਿਤੇ ਆਈ ਐਮ ਸੋ ਅਬਸੈਸਡ ਵਿਦ ਦਿਸ ਸੋ ਅਬਸੈਸਡ ਬਾਕੀ ਮੈਂ ਹਾਲੇ ਸ੍ਰਿਸ਼ਟੀ ਵਾਲੀ ਕਲਾਸ ਜ਼ਿਆਦਾ ਨਹੀਂ ਲਗਾ ਪਾਈ ਇਸ ਲਈ ਮੈਂ ਜੋ ਬੇਸਿਕ ਸਿੱਖਿਆ ਮੈਨੂੰ ਸੀਗੀ ਮੈਂ ਉਹ 'ਤੇ ਹੀ ਫੋਕਸ ਦੇਵਾਂ ਕਲੀਨਿੰਗ ਆ ਸੋ ਕਲੀਨਿੰਗ 'ਤੇ ਫੋਕਸ ਦੇਵਾਂ ਐਂਡ ਸੁੱਖ ਨਾਲ ਮੈਂ ਵਧੀਆ ਕੀਤੀ ਐਂਡ ਦੈਨ ਸੋਫਟ ਬਫਰ ਦੂਜਾ ਮੇਰੇ ਕੋਲ ਹੈਗਾ ਹੈ ਐਂਡ ਦੈਨ ਕਿਊਟੀਕਲ ਕੱਟ ਟ੍ਰਿਮਰ ਸੋਰੀ ਐਂਡ ਦੈਨ ਕਿਊਟੀਕਲ ਪੁਸ਼ਰ ਬਸ ਇਹ ਚੀਜ਼ਾਂ ਛੋਟੀ ਛੋਟੀ ਮੈਂ ਬਾਈ ਕੀਤੀ ਹੈ ਸੋ ਦੈਟ ਘਰੇ ਵੀ ਕਰ ਸਕਾਂ ਦੋ ਦਿਨ ਘਰੇ ਅਤੇ ਪ੍ਰੈਕਟਿਸ ਵੀ ਕਰ ਲਾਂਗੀ ਐਂਡ ਯਾ ਦੈਟਸ ਇਟ ਫੋਰ ਦਿਸ ਵੀਡੀਓ ਐਂਡ ਹੁਣ ਮੈਂ ਦੋ ਦਿਨ ਵਲੋਗ ਨਹੀਂ ਕਰਾਂਗੀ ਔਰ ਜਦੋਂ ਤੱਕ ਇਹ ਵਲੋਗ ਆਏਗਾ ਮੈਂ ਵਾਪਸ ਕਲੀਨਿੰਗ ਜੁਆਇਨ ਕਰ ਲਿਆ ਹੋਏਗਾ ਅਤੇ ਯਾ ਦੈਟਸ ਇਟ ਅਗਰ ਕੋਈ ਡਾਊਟ ਹੋਏਗਾ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਂ ਤੁਹਾਨੂੰ ਤੁਹਾਡੇ ਡਾਊਟ ਕਲੀਅਰ ਕਰਨ ਦਾ ਟਰਾਈ ਸਾਰਾ ਕਰਾਂਗੀ ਅਤੇ ਹੁਣ ਆਪਾਂ ਮਿਲਦੇ ਨੈਕਸਟ ਵਲੋਗ ਚੱਲਦਾ ਨਹੀਂ ਗਾਇਸ ਟੇਕ ਕੇਅਰ ਲਵ ਯੂ ਬਾਏ ਬਾਏ